जिरा कॉलेज डॉक्टर तज़ीन गुल दावत देसन के आवन ते आपड़ा मकाला पेश करन उना दा मौजू है पिशोरियां दी सकाफत दा अजमाली जायजा मेरा मौजू है पिशोरियां दी सकाफत दा अजमाली जायजा पेपर ते मैंने जरा बड़ा लिखा है लेकिन उसको मैं मुख्तसर करके बयान करने की कोशिश कर सा जुबान लफ्जा दे मजमूया का नाम है हर लफ्ज अपना एक तहजीबी पस मंजर रखता है इस वजह से हर लफ्ज एक आईना होता है जिस बीच बोलने वाले के ख्याल रुझान तस्वुरात के तरजीहात की झलक देखी जा सकती एक जुबान अपने बोलने वाले की तहजीब व सकाफत की अकाश से नुमाइंदा होती है इसी वजह यूरप के एक अधीक तक बोले जुबान एक तलाई जंजीर है जिनी कौम के लोगों को आपस मिला दी है फैज साहब ने सकाफत त्रै हिस्सों उसे त्रै पहलू बयान किए हैं पहला उसके मजहबी उस कौम के मजहबी अकायद दूसरा उसके अखलाक व आदात के मुआशरत ते तीसरा उसके फनून इस नुकते नज़र न जो असी अपने पिशोर के कल्चर से या तहजीब व सकाफत से नज़र पाने तो सानू यह नज़र आता है कि पिशोरी जेड़े दीनदार लोग हैं सो मुसलात के पाबंद होंगे दूसरी सबसे अहम चीज़ जी उन्हें चाहती है वह हुब्बे रसूल सल्लल्लाहु अलैहि वसल्लम के वास्ते मुहब्बत है उन्होंने दिल जज्बा हुब्बे रसूल से सरशार होंगे असी देखने पिछली कुछ साल से पिशोर के हालात बड़े खराब रहे हैं इजा मौका भी आया है कि एक ही दिन ही सत बम धमाके हुए तो उस पिशोरिया जानी ते माली नुकसान उठाना पिया है लेकिन इन्हों मौकों पर भी जो ईद मिलादुन नबी का मौका आया है तो पिशोरिया ने अपना तारीखी जलूस निकाला है तो उस जलूस की कयादत आले रसूल सल्लल्लाहु अलैहि वसल्लम ने की है तो अपनी इस रवायत को अपने इस तरीके उन्होंने कभी नहीं छोड़ा ये बड़ी वड़ी गल है कि खौफजदा होने के बजाय उन्होंने अपनी इस रवायत को कायम रखा है उसी बात मुआशरत आती है इखलाकियात आने सकाफत मुआशरती आदाब की हैसीयत लिबास की है हर बंदे का लिबास उसकी जहनी कैफियत उसके जोग की अकासी करता है अगर लिबास नफीस है साफ सुथरा वे दीदा जेब है तो पाने वाले की खुशजोगी तो नफासत का पता देता है इसी तरह अगर लिबास बेढंगा वे बेतरतीब है तो उसी पता चलता है कि उसे पाने वाला किस तरह मुंतशिर लाओ वाली शख्सियत का मालिक है पिशोर की जी तहजीब है साढ़े जो मुआशरती आदाब उन्होंने कुछ गल् बड़िया वाजे तौर पर असं देखने तो उन्होंने मैं मुख्तसरन बयान कर सबसे पहला साड़ी सकाफत बुजुर्गों का एहतराम है वड्या की गल सुनी जाती है उन्होंने अगर ना नहीं की जाती कोई गैर इखलाकी गल नहीं की जाती उन्होंने लिहाज किया जाता है उसी बात आपस मुरबत लिहाज है सखुत से सखुत तालुकात भी खराब हो सखुत नाराजगी हो खफगी हो उस भी कोई जी जुबान किसी कोई जलफ उस जुबान से नहीं लियाया जाता जिससे अगले की दिल आजारी हो बल्कि दूसरे की सखुत गल भी बड़े सबूर बर्दाश्त कर ली जाती है बस साढ़े पिशोरिया के मुखातिब करने का अपना अंदाज है अंग्रेजी चूब है पछतुचतो है असी पिशोरी बच्चों व्डिया बुजुर्गों गल कर रहे हैं तो तुसी करके गल कर रहे हैं आपस बेतकल्फी असी तू का इस्तेमाल जरूर करने इखलाकियात हवाले में जो असी देखने तो मुआशरे के बेईमानी धोखे रिश्वत सतावी बुरा समझा जाता है लेकिन पिशोरिया के चीज़ा खाल खाल नजर आदि पिशोरी आलस या आला अहदे से भी हो सी तो कभी भी अकरबा परवरी से कम ना ले सी तिना कभी अपने इख्तियारात का गलत इस्तेमाल कर सी तुसी अपनी आम जिंदगी जी मिसाल देख सकते हो अत पिशोरी कारोबार ने जो वाबस्ता हो उन्होंने बहुत कम लोग इजे हो सन जो दो नंबरी कारोबार करते हो सन उस भी ईमानदारी साढ़े सामने रहती है इस दे नाल नाल पिशोरी एक नडर कौम है ठीक है इन्हों धौस नाल धांधली नाल दादागिरी नाल नहीं डराया जा सकता अलबत्त लिहाज नाल मुरबत नाल प्यार नाल इन्हों जरूर जेर किया जा सकता है असी ए पी एस का वाकया जो देखने उस दे विच जिहड़े बच्चे शहीद होए उन्हां चों अक्सरियत पिशोरिया की है तो इजा भी आया कि एक बेटियां आईया तो इकलौते बेटे है
ਲੇਕਿਨ ਉਹੀ ਪਿਸ਼ੋਰੀ ਖਾਨਦਾਨ ਜਿਹੜਾ ਸਬਰ ਦਾ ਉਹਨਾਂ ਨੇ ਮੁਜ਼ਾਹਰਾ ਕੀਤਾ, ਜਿਸ ਤਰ੍ਹਾਂ ਉਹਨਾਂ ਦੇ ਵਾਲਦਿਆਂ ਦੇ ਨਾਲ ਤੁਸੀਂ ਮਿਲੋ, ਉਹਨਾਂ ਨੇ ਜਿਹੜਾ ਸਬਰ ਦਿਖਾਇਆ, ਉਹਨਾਂ ਨੇ ਜਿਹੜੀ ਬਹਾਦਰੀ ਦਿਖਾਈ, ਉਹਨਾਂ ਨੇ ਜਿਸ ਤਰ੍ਹਾਂ ਇਸ ਦੀ ਮੁਜ਼ੰਮਤ ਕੀਤੀ, ਅਤੇ ਇੱਕ ਤਰ੍ਹਾਂ ਅਸੀਂ ਹਕੂਮਤ 'ਤੇ ਪ੍ਰੈਸ਼ਰ ਇਤਨਾ ਆਇਆ ਕਿ ਉਹਨਾਂ ਨੇ ਜ਼ਰਬਿਆ ਸਭ ਸ਼ੁਰੂ ਕੀਤਾ ਹੈ, ਇਸ ਦੇ ਵਿੱਚ ਸਾਡੇ ਪਿਸ਼ੋਰੀਆਂ ਦੀ ਕੁਰਬਾਨੀ ਨਜ਼ਰਅੰਦਾਜ਼ ਨਹੀਂ ਕੀਤੀ ਜਾ ਸਕਦੀ। ਇਸ ਦੇ ਨਾਲ ਨਾਲ ਸਾਡੇ ਪਿਸ਼ੋਰੀਆਂ ਦੇ ਵਿੱਚ ਮਹਿਮਾਨ ਨਵਾਜ਼ੀ ਬੜੀ ਸਾਡੀ ਖਾਸ ਹੋ ਗਈ। ਗਰੀਬ ਸੇ ਗਰੀਬ ਪਿਸ਼ੋਰੀ ਦੇ ਘਰ ਜਾਓ, ਫੌਰਨ ਤੁਹਾਨੂੰ ਕਾਵਾ ਪੇਸ਼ ਕਰਦੇ ਸਨ। ਮਾਜ਼ੀ ਦੀ ਵੀ ਸਾਡੀ ਇੱਕ ਰਵਾਇਤ ਰਹੀ ਹੈ ਕਿ ਕਾਰਾਂ ਦੇ ਨਾਲ ਬੈਠਕ ਹੁੰਦੀ ਹੈ ਜਾਂ ਗੈਰਾਜ ਹੁੰਦਾ ਆ, ਜਿਸ ਦੇ ਵਿੱਚ ਦੋ ਚਾਰ ਮੰਜੇ ਪਏ ਹੁੰਦੇ, ਕੋਈ ਵੀ ਆਉਂਦਾ ਆ ਅਤੇ ਤਹਿਕੀਕ ਕਿਤੇ ਬਗੈਰ ਮੁਸਾਫਿਰ ਨੂੰ ਠਹਿਰਾ ਲੈਂਦੇ ਹੈ, ਉਹਨਾਂ ਦੇ ਖਾਣੇ ਪੀਣੇ ਦਾ ਬੰਦੋਬਸਤ ਹੁੰਦਾ ਆ। ਜਿਨ੍ਹਾਂ ਕਾਰਾਂ ਦੇ ਵਿੱਚ ਇੰਤਜ਼ਾਮ ਨਹੀਂ ਹੁੰਦਾ ਆ, ਉਹ ਮਸੀਤਾਂ ਦੇ ਵਿੱਚ ਇਸੇ ਤਰ੍ਹਾਂ ਆਉਣੇ ਵਾਲੇ ਮੁਸਾਫਿਰਾਂ ਦੇ ਖਾਣੇ ਦੀ ਜ਼ਿੰਮੇਵਾਰੀ ਲੈਂਦੇ ਹੈ ਅਤੇ ਪੂਰੀ ਤਰ੍ਹਾਂ ਉਸਨੂੰ ਸਰ ਅੰਜਾਮ ਦਿੰਦੇ ਹੈ। ਬਸ ਪਿਸ਼ੋਰੀਆਂ ਦੀ ਦਾਵਤਾਂ ਦਾ ਇਹਤਮਾਮ ਦਾ ਖਾਸ ਤਰੀਕਾ ਆ। ਖੋਂਚਾ ਰੋਟੀ ਸਾਡੀ ਦਾਵਤਾਂ ਦੇ ਵਿੱਚ ਬੜੀ ਅਹਿਮ ਹੈ ਕਿ ਜਿਸ ਦੇ ਵਿੱਚ ਇੱਕ ਹੀ ਵੱਡੇ ਜਿਹੇ ਖੋਂਚੇ ਦੇ ਵਿੱਚ ਪੰਜ ਛੇ ਸ਼ੈਵਾਂ ਹੁੰਦੀਆਂ, ਜ਼ਮੀਨੀ ਨਸ਼ੀਸ ਨਜ਼ਰ ਆ ਸੀ ਉਸ 'ਤੇ, ਬੰਦਾ ਬੜੇ ਸਕੂਨ ਅਤੇ ਆਰਾਮ 'ਤੇ ਬੈਠ ਵੀ ਜਾਂਦਾ ਵੇ, ਲੇਟ ਵੀ ਜਾਂਦਾ ਵੇ। ਬਸ ਪਿਸ਼ੋਰੀਆਂ ਦੀ ਜ਼ਮੀਨੀ ਨਸ਼ੀਸ ਦੇ ਵਿੱਚ ਇੱਕ ਅਹਿਮ ਅਨਸਰ ਜਿਹੜਾ ਆ ਉਹ ਸੰਦਲੀ ਦਾ ਆ। ਸਰਦੀਆਂ ਆਉਂਦੀਆਂ ਹੀ ਆ ਅਤੇ ਸੰਦਲੀ ਪਾਈ ਜਾਂਦੀ, ਨੀਵੀਂ ਮੇਜ਼ ਹੁੰਦੀ, ਉਸ ਤਲੇ ਬੁਝੇ ਕੋਲੇ ਹੁੰਦੇ, ਵੱਡਾ ਜਿਹਾ ਲੇਪ ਬਣਾਇਆ ਜਾਂਦਾ ਆ ਜਿਹੜਾ ਉਸ 'ਤੇ ਪਾ ਕੇ ਬੈਠ ਕੇ ਚਾਰੋਂ ਤਰਫ ਲੋਕ ਬੈਠ ਜਾਂਦੇ ਹੈ। ਉਸ ਮੇਜ਼ ਦੇ ਉੱਤੇ ਖਾਣੇ ਦੀ ਸ਼ੈਵਾਂ, ਡਰਾਈ ਫਰੂਟ ਹੁੰਦਾ ਆ, ਲੋਕ ਆਪਸ ਵਿੱਚ ਗੱਲਾਂ ਵੀ ਕਰਦੇ ਜਾਂਦੇ ਆ, ਡਰਾਈ ਫਰੂਟ ਵੀ ਖਾਂਦੇ ਜਾਂਦੇ। ਹੁਣ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਅੱਜ ਕੱਲ੍ਹ ਸੰਦਲੀ ਨੂੰ ਦੁਬਾਰਾ ਲੈ ਕੇ ਆਈਏ, ਕਿਉਂਕਿ ਜਿਹੜਾ ਲੋਡ ਸ਼ੈਡਿੰਗ ਦਾ ਹਾਲ ਹੈ ਅਤੇ ਜਿਹੜੀ ਮੌਸਮ ਦੀ ਤਬਦੀਲੀਆਂ ਪਈਆਂ ਆਉਂਦੀਆਂ ਹੁਣ, ਉਸ ਦੇ ਵਿੱਚ ਇਹ ਸੰਦਲੀ ਅੱਜ ਕੱਲ੍ਹ ਸਾਡੇ 'ਤੇ ਬੜੀ ਜ਼ਰੂਰੀ ਹੋ ਗਈ ਹੈ ਅਤੇ ਇਸ ਨੂੰ ਦੁਬਾਰਾ ਰਾਈਜ਼ ਕਰਨਾ ਚਾਹੀਦਾ ਹੈ। ਅੱਛਾ, ਜਦੋਂ ਤੁਕਲ ਫਨੂਨ ਦਾ ਤਾਲੁਕ ਹੈ ਅਤੇ ਸਾਡੇ ਸੇਠੀਆਂ ਦੇ ਕਾਰ ਜਿਹੜੇ ਨੇ ਫਨ ਤਾਮੀਰ ਦਾ ਬਿਹਤਰੀਨ ਨਮੂਨਾ ਸਭ ਦੇ ਸਾਹਮਣੇ ਪੇਸ਼ ਕਰ ਰਹੇ ਹਨ। ਤੁਸੀਂ ਜਾਓ, ਭਾਰੀ ਭਰਕਮ 24 ਦਰਵਾਜ਼ਾ ਹੁੰਦਾ ਵੇ ਜਿਸ 'ਤੇ ਨਕਸ਼ੋ ਨਿਗਾਰ ਬਣੇ ਹੁੰਦੇ ਹਨ, ਅੰਦਰ ਜਾਓ ਅਤੇ ਮੁਸਤਤੀਲ ਸਹਿਮ ਹੁੰਦਾ ਵੇ ਜਿਸ ਦੇ ਵਿੱਚ ਫੁਆਰਾ ਲੱਗਾ ਹੁੰਦਾ ਵੇ, ਗਮਲੇ ਪਏ ਹੁੰਦੇ ਨੇ, ਸਾਫ਼ ਸੁਥਰਾ ਫਰਸ਼ ਹੁੰਦਾ ਵੇ, ਵੱਡੇ ਵਸੀ ਦਾਲਾਨ ਮੁਨੱਕਸ਼ ਦਰੋ ਦੀਵਾਰ ਹੁਣ ਤਾਕਦਾਨਾ ਉੱਤੇ ਮੀਨਾਕਾਰੀ ਹੋਈ ਹੋਈ ਹੈ, ਦਰਮਿਆਨ ਛਾੜ ਫਾਨੂਸ ਵੀ ਲਟਕਦਾ ਵੇ, ਇਹ ਸਭ ਕੁਛ ਇਹ ਬਤਾਉਂਦੇ ਹੁਣ ਕਿ ਪਿਸ਼ੋਰੀ ਕਿਤਨੀ ਨਫਾਸਤ ਪਸੰਦ ਕੌਮ ਹੈ। ਅਗਰ ਅਸੀਂ ਦੇਖੀਏ ਤਾਂ ਪੁਰਾਣੇ ਕਾਰਾਂ ਦੇ ਵਿੱਚ ਹੁਣ ਵੀ ਤਾਕਦਾਨ ਮੌਜੂਦ ਹਨ ਕਿ ਜਿਨ੍ਹਾਂ ਦੇ ਨਕਸ਼ੋ ਨਿਗਾਰ ਬਣੇ ਹੁੰਦੇ ਹਨ, ਜ਼ਰੂਰਤ ਦੀ ਸ਼ੈਵਾਂ ਉਹਨਾਂ ਦੇ ਵਿੱਚ ਰੱਖੀਆਂ ਜਾਂਦੀਆਂ, ਆਰਾਈ ਦੀ ਸ਼ੈਵਾਂ ਰੱਖੀਆਂ ਜਾਂਦੀਆਂ ਹੁਣ। ਅੱਛਾ, ਪਿਸ਼ੋਰ ਦੀ ਕਾਰਾਂ ਦੀ ਜਿਹੜੀ ਤਾਮੀਰਾਤ ਹੈ ਜਦੋਂ ਤੁਹਾਨੂੰ ਤਾਲੁਕ ਹੈ, ਉਸਦੇ ਵਿੱਚ ਮੰਗ ਇੱਕ ਬੜੇ ਮਜ਼ੇ ਦੀ ਸ਼ੈ ਹੈ ਜਿਹੜੀ ਬਾਕੀ ਜਗ੍ਹਾ ਸਾਨੂੰ ਨਜ਼ਰ ਨਹੀਂ ਆਉਂਦੀ ਕਿ ਜਿਹੜੇ ਵੱਡੇ ਅਤੇ ਖੁੱਲ੍ਹੇ ਕਾਰ ਹੁੰਦੇ ਉਹਨਾਂ ਦੇ ਵਿੱਚ ਲੱਕੜੀ ਦਾ ਖੁੱਲ੍ਹਾ ਮੰਗ ਰੱਖਿਆ ਜਾਂਦਾ ਆ, ਇੱਕ ਖਲਾ ਹੁੰਦਾ ਆ, ਵੈਕਿਊਮ ਹੁੰਦਾ ਆ ਜਿਸ ਦੇ ਜ਼ਰੀਏ ਹਵਾ ਅਤੇ ਰੋਸ਼ਨੀ ਤਲਵੀ ਮੰਜ਼ਿਲ ਤੋਂ ਕੋਲ ਆਉਂਦੀ। ਜਿਨ੍ਹਾਂ ਕਾਰਾਂ ਦੇ ਵਿੱਚ ਖੁੱਲ੍ਹੇ ਮੰਗ ਨਹੀਂ ਹੋ ਸਕਦੇ, ਉੱਧਰ ਲੋਹੇ ਦੇ ਮੰਗ ਹੁੰਦੇ ਹੈ ਅਤੇ ਜਿਨ੍ਹਾਂ ਦੇ ਜ਼ਰੀਏ ਹਵਾ ਰੋਸ਼ਨੀ ਤਲਵੀ ਮੰਜ਼ਿਲ ਤੋਂ ਕੋਲ ਆਉਂਦੀ ਅਤੇ ਕਾਰ ਹਵਾਦਾਰ ਰਹਿੰਦਾ ਆ। ਅੱਛਾ, ਰੂਸੀਆਂ ਪਿਸ਼ੋਰੀ ਸਕਾਫਤ ਦੀ ਇੱਕ ਹੋਰ ਪਛਾਣ ਹੈ ਕਿ ਕਮਰੇ ਦੇ ਵਿੱਚ ਇੱਕ ਤਰਫ ਲੱਕੜੀ ਦੀ ਦੀਵਾਰ ਦੀ ਹੁੰਦੀ, ਗਰਮੀਆਂ ਦੇ ਵਿੱਚ ਉਹ ਰੂਸੀਆਂ ਦੇ ਬਸਤੇ ਲਾਹ ਛੋੜਦੇ ਕਿ ਧੁੱਪ ਅੰਦਰ ਨਾ ਆਵੇ, ਸ਼ਾਮ ਹੁੰਦੀ ਅਤੇ ਬਸਤੇ ਚੁੱਕ ਲੈਂਦੇ, ਚੁੱਕਦੇ ਅਤੇ ਰੋਸ਼ਨੀ ਅਤੇ ਹਵਾ ਆਉਂਦੀ। ਸਰਦੀ ਦੇ ਵਿੱਚ ਇਸ ਤਰ੍ਹਾਂ ਫਾਇਦਾ ਦਿੰਦੀ ਕਿ ਧੁੱਪ ਦੇ ਰੁੱਖ 'ਤੇ ਜਿਹੜੀਆਂ ਰੂਸੀਆਂ ਹੁੰਦੀਆਂ ਹੀ ਆ ਉਹਨਾਂ ਨੂੰ ਚੁੱਕ ਲੈਂਦੇ ਅਤੇ ਸਵੇਰੇ ਸੀ ਕਮਰੇ ਦੇ ਵਿੱਚ ਧੁੱਪ ਆ ਜਾਂਦੀ ਅਤੇ ਕਿਤੋਂ ਕੋਠੇ 'ਤੇ ਜਾ ਕੇ ਬੈਠਣਾ ਨਹੀਂ ਪੈਂਦਾ, ਕਮਰੇ ਦੇ ਵਿੱਚ ਬੰਦਾ ਸਕੂਨ ਅਤੇ ਧੁੱਪ ਵਿੱਚ ਬੈਠਾ ਰਹਿੰਦਾ ਹੈ। ਪਿਸ਼ੋਰ ਦੇ ਵਿੱਚ ਪੁਰਾਣੇ ਕਾਰਾਂ ਦੇ ਵਿੱਚ ਤਹਿਖਾਨੇ ਹੁੰਦੇ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਤਹਿਖਾਨੇ ਆ ਅਸੀਂ ਜ਼ਿਆਦਾ ਕੱਚੇ ਹੁੰਦੇ, ਠੰਡੇ ਹੁੰਦੇ, ਤਾਰੀਖ ਹੁੰਦੇ, ਇਜੇ ਠੰਡੇ ਹੁੰਦੇ ਕਿ ਉਹਨਾਂ ਦੇ ਵਿੱਚ ਲੇਪ ਅਤੇ ਕੰਬਲ ਲੈ ਕੇ ਸੋਣਾ ਪੈਂਦਾ ਆ। ਵਿੱਚ ਸਾਨੇ ਦੇਖਿਆ ਵੇ ਕਿ ਪਿਸ਼ੋਰੀਆਂ ਨੇ ਤਹਿਖਾਨਿਆਂ ਨੂੰ ਛੋੜਾ ਲਏ, ਛੋੜ ਕੇ ਵੱਧ ਦੁਬਾਰਾ ਤਹਿਖਾਨਿਆਂ 'ਤੇ ਆ ਗਏ ਨੇ। ਗੱਲ ਇਹ ਹੈ ਕਿ ਸਕਾਫਤ ਦੇ ਜਾਂ ਤਹਿਜ਼ੀਬ ਦੇ ਵਿੱਚ ਜਿਹੜੀ ਸ਼ੈ ਰਾਇਜ ਹੁੰਦੀ ਹੈ ਨਾ, ਤੁਸੀਂ ਉਸ 'ਚ ਨਿਕਲ ਸੋ ਅਤੇ ਵੱਧ ਪਲੁੱਟ ਕੇ ਉਸ ਵੱਲਾ ਸੋ, ਕਿਉਂਕਿ ਉਹ ਉਸ ਕਲਾਈਮੇਟ ਦੇ, ਉਸ ਮੌਸਮ ਦੇ, ਉਹਨਾਂ ਹਾਲਾਤ ਦੇ ਮੁਤਾਬਿਕ ਹੁੰਦੀ ਹੈ। ਅਸੀਂ ਦੂਸਰੀ ਤਹਿਜ਼ੀਬਾਂ ਦੇ, ਦੂਸਰੀ ਸ਼ੈਵਾਂ ਦੇ, ਦੂਸਰੇ ਕਲਚਰਸ ਦੀ ਤਕਲੀਦ ਕਰਦੇ ਹੋਏ ਉਹਨਾਂ ਵੱਲ ਚੱਲੇ ਤਾਂ ਜਾਂਦੇ ਹਾਂ, ਲੇਕਿਨ ਬਸ ਸਾਨੂੰ ਪਲੁੱਟ ਕੇ ਵਾਪਸ ਆਪਣੀ ਤਰਫ ਆਉਣਾ ਪੈਂਦਾ ਹੈ। ਅੱਛਾ, ਇਸ ਦੇ ਨਾਲ ਨਾਲ ਬਾਜ਼ਾਰ ਮਿਸਗਰਾਂ ਦੇ ਵਿੱਚ ਜਿਹੜੀ ਆਰਾਇਸ਼ ਦੀ ਮੁਨੱਕੀ ਸ਼ੈਵਾਂ ਮੌਜੂਦ ਹਨ, ਉਹ ਪਿਸ਼ੋਰੀਆਂ ਦੀ ਫਨ ਸਕਾਫਤ ਦੀ ਅਕਾਸੀ ਕਰਦੀਆਂ ਹਨ। ਅੱਛਾ, ਇਹ ਵੀ ਹੈ ਕਿ ਪਿਸ਼ੋਰੀ ਤਹਿਜ਼ੀਬ ਜਿਹੜੀ ਹੈ ਨਾ, ਸਕਾਫਤ ਜਿਹੜੀ ਹੈ, ਉਸਦੇ ਵਿੱਚ ਬੜੀ ਨਫਾਸਤ ਮੌਜੂਦ ਹੈ। ਅਸੀਂ ਦੇਖਦੇ ਹਾਂ ਸਾਡੀ ਮਾਵਾਂ, ਸਾਡੀ ਦਾਦੀਆਂ ਦੀ ਜਿਹੜੀਆਂ ਕੰਘੀਆਂ ਹੁੰਦੀਆਂ ਜਾਂ ਸ਼ੀਸ਼ੇ ਹੁੰਦੇ, ਨਾਲੇ ਪਾਣੀ ਹੁੰਦੀ,
ਸੁਰਮੇ ਦਾਣੀ ਹੁੰਦੀ ਚਾਂਦੀ ਦੀ ਹੁੰਦੀਆਂ ਹੀ ਆ ਅਤੇ ਉਹਨਾਂ 'ਤੇ ਬੜੀ ਖੂਬਸੂਰਤ ਨਕਸ਼ਕਾਰੀ ਹੋਈ ਹੁੰਦੀ ਹੈ। ਇਹ ਸਾਨੂੰ ਬਤਾਉਂਦੀਆਂ ਕਿ ਸਾਡੀ ਤਹਿਜ਼ੀਬ ਜਿਹੜੀ ਹੈ ਉਹ ਕਿਤਨੀ ਮੁਹਜ਼ਬ ਕਿਤਨੀ ਨਫਾਸਤ ਪਸੰਦ ਹੈ। ਇਸ ਦੇ ਨਾਲ ਨਾਲ ਜਦੋਂ ਅਸੀਂ ਫਨੂੰਨ ਦੇ ਹਵਾਲੇ ਨਾਲ ਗੱਲ ਕਰਦੇ ਹਾਂ ਅਤੇ ਚੱਪਲ ਸਾਜ਼ੀ ਸਾਡੀ ਹੋਵੇ, ਚੱਪਲ ਬੁਨਿਆਦੀ ਤੌਰ 'ਤੇ ਇਨਸਾਨ ਦੀ ਜ਼ਰੂਰਤ ਦੀ ਸ਼ੈਅ ਹੈ, ਲੇਕਿਨ ਪਿਸ਼ੋਰੀਆਂ ਨੇ ਉਸ ਦੇ ਵਿੱਚ ਉਹ ਆਰਾਇਸ਼ਾਂ ਪੈਦਾ ਕੀਤੀਆਂ, ਉਹ ਜਿੱਦਤਾਂ ਪੈਦਾ ਕੀਤੀਆਂ ਕਿ ਇਸ ਨੂੰ ਵੀ ਫਨ ਦਾ ਦਰਜਾ ਦੇ ਦਿੱਤਾ ਹੈ। ਠੀਕ ਹੈ ਜੀ, ਇਹ ਚੰਦ ਸ਼ੈਵਾਂ ਆ। ਇਸ ਦੇ ਨਾਲ ਨਮਦਾ ਸਾਜ਼ੀ ਹੈ, ਪੋਸਟੀਨ ਦੋਜ਼ੀ ਹੈ, ਸਰਾਜੀ ਹੈ, ਔਰ ਬਹੁਤ ਸਾਰੇ ਫਾਰਮ ਜਿਹਨਾਂ ਦਾ ਜ਼ਿਕਰ ਮੈਨੇ ਆਪਣੇ ਮਕਾਲੇ 'ਚ ਕੀਤਾ ਵੀ ਇਸ ਟਾਈਮ ਮੇਰੇ ਕੋਲ ਇਸ ਵਕਤ ਇੰਨਾ ਟਾਈਮ ਨਹੀਂ ਗਾ। ਮੁਖਤਸਰ ਨੇ ਕਿ ਪਿਸ਼ੋਰ ਦੀ ਜਿਹੜੀ ਸਕਾਫਤ ਹੈ, ਇਸ ਦੇ ਵਿੱਚ ਆਪਣੀ ਹੀ ਗਹਿਰਾਈ ਅਤੇ ਗਹਿਰਾਈ ਮੌਜੂਦ ਹੈ ਕਿ ਜਿਹੜੀ ਮਿਟਣੇ ਵਾਲੀ ਨਹੀਂ ਗੀ। ਸਾਨੂੰ ਇਸ ਨੂੰ ਕਾਇਮ ਰੱਖਣਾ ਵੇ ਅਤੇ ਇਸ ਨੂੰ ਇਸੇ ਤਰ੍ਹਾਂ ਅੱਗੇ ਲੈ ਕੇ ਜਾਣਾ ਵੇ। ਸ਼ੁਕਰੀਆ ਜੀ।